ਕਿਸ ਤਰ੍ਹਾਂ ਜਿਹੜੀ ਭਾਰਤ ਦੀ ਸਰਕਾਰ ਆ ਉਹਦਾ ਸਿੱਧਾ ਹੱਥ ਸਿੱਖਾਂ ਨੂੰ ਮਾਰਨ ਦੇ ਵਿੱਚ ਹੈਗਾ ਆ, ਉਹ ਡਿਸਕਸ਼ਨ ਚੱਲ ਰਹੀ ਆ। ਸ਼ਰੇਆਮ ਸਿੱਧਾ ਅਮਿਤ ਸ਼ਾਹ ਦਾ ਨਾਂ ਉੱਥੇ ਦੇ ਅੰਬੈਸਡਰ ਤੇ ਡਿਪਲੋਮੈਟਸ ਦੇ ਨਾਲ ਜੁੜ ਰਿਹਾ ਆ, ਤੇ ਹੋਰ ਜਿਹੜੇ ਆਪਣੇ ਸਿੱਖ ਕਮਿਊਨਿਟੀ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਇਨਫੋਰਮਰ ਬਣੇ ਹੋਏ ਆ, ਉਹ ਵੀ ਬਹੁਤ ਛੇਤੀ ਜਿਹੜੇ ਆ ਐਕਸਪੋਜ਼ ਹੋਣ ਜਾ ਰਹੇ ਆ, ਕੈਨੇਡਾ ਦੇ ਵਿੱਚ ਵੀ ਤੇ ਅਮਰੀਕਾ ਦੇ ਵਿੱਚ ਵੀ। ਤੋ ਇੰਡੀਅਨ ਜਿਹੜੀ ਸਰਕਾਰ ਆ ਗੈਂਗਸਟਰਸ ਦੇ ਨਾਲ ਮਿਲ ਕੇ ਉੱਥੇ ਆਮ ਕੈਨੇਡੀਅਨਸ ਨੂੰ ਜਿਹੜਾ ਉਹ ਨਿਸ਼ਾਨਾ ਜਿਹੜਾ ਉਹ ਬਣਾ ਰਹੀ ਆ। ਜਿਹੜੇ ਖਾਸ ਕਰਕੇ ਜਿਹੜੇ ਪ੍ਰੋ ਖਾਲਿਸਤਾਨ ਦੀ ਗੱਲ ਕਰਦੇ ਆ ਉਹਨਾਂ ਨੂੰ ਤਾਂ ਉਹ ਮਾਰ ਵੀ ਰਹੀ ਆ, ਅਸੈਸੀਨੇਸ਼ਨਸ ਵੀ ਕਰ ਰਹੀ ਆ। ਸੋ ਕੈਨੇਡਾ ਦੀ ਸਰਕਾਰ ਇਹ ਸੋਚ ਰਹੀ ਆ ਵੀ ਚਾਈਨਾ, ਰਸ਼ੀਆ, ਈਰਾਨ ਨੂੰ ਇੰਡੀਆ ਪਿੱਛੇ ਛੱਡ ਗਿਆ। ਕੈਨੇਡਾ ਦੇ ਜਿਹੜੇ ਆਫੀਸ਼ੀਅਲ ਸੀ ਪੂਰੇ ਪ੍ਰੂਫ ਲੈ ਕੇ ਉਹ ਕਹਿੰਦੇ ਵੀ ਸਾਡੇ ਕੁਝ ਆਫੀਸ਼ੀਅਲਸ ਨੂੰ ਇੰਡੀਆ ਨੇ ਜਾਣਬੁੱਝ ਕੇ ਵੀਜ਼ਾ ਨਹੀਂ ਦਿੱਤਾ, ਉਹਨਾਂ ਨੇ ਇੰਡੀਆ 'ਚ ਜਾ ਕੇ ਪ੍ਰੂਫ ਦੇਣੇ ਸੀ। ਮੈਂ ਤਾਂ ਹੈਰਾਨ ਆ ਵੀ ਕੈਨੇਡਾ ਦੀ ਸਰਕਾਰ ਵੀ ਤੁਹਾਡੇ ਕੈਨੇਡਾ ਦੇ ਸਿਟੀਜ਼ਨ ਮਾਰ ਦਿੱਤੇ ਜਾਣ ਤੇ ਤੁਸੀਂ ਉਹਨਾਂ ਦੇ ਪਿੱਛੇ ਮੰਗਤਿਆਂ ਵਾਂਗ ਤੁਰਦੇ ਫਿਰਦੇ ਹੋ। ਇਹ ਪਤਾ ਨਹੀਂ ਕੀ ਉਹਨਾਂ ਦੀ ਸਟ੍ਰੈਟਜੀ ਸੀ। ਜਿਸ ਟਾਈਮ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹਾਂ, ਰਾਈਟ ਉਸੇ ਟਾਈਮ ਕੈਨੇਡਾ ਦੇ ਵਿੱਚ ਉੱਥੇ ਦਾ ਪਬਲਿਕ ਸੇਫਟੀ ਤੇ ਨੈਸ਼ਨਲ ਸਿਕਿਉਰਿਟੀ ਜਿਹੜੀ ਆ ਉਹ ਹੀਅਰਿੰਗ ਚੱਲ ਰਹੀ ਹੈਗੀ ਆ। ਮੈਂਬਰ ਆਫ ਪਾਰਲੀਮੈਂਟ, RCMP, ਪੁਲਿਸ ਦੇ ਆਫੀਸ਼ੀਅਲ ਤੇ ਸਾਰੇ ਜਿਹੜੇ ਆ ਉਹ ਕਿਸ ਤਰ੍ਹਾਂ ਜਿਹੜੀ ਭਾਰਤ ਦੀ ਸਰਕਾਰ ਆ ਉਹਦਾ ਸਿੱਧਾ ਹੱਥ ਸਿੱਖਾਂ ਨੂੰ ਮਾਰਨ ਦੇ ਵਿੱਚ ਹੈਗਾ ਆ, ਉਹ ਡਿਸਕਸ਼ਨ ਚੱਲ ਰਹੀ ਆ। ਜੋ ਕੁਝ ਵਾਪਰਿਆ ਇਹਦਾ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਬਹੁਤ ਤਕੜਾ ਜਿਹੜਾ ਪਟਾਕਾ ਪੈਣ ਵਾਲਾ ਆ। ਪਈ ਜਿਹੜਾ ਨਿਊ ਦਿੱਲੀ ਆ ਵੈਸਟ ਉਸ ਨੂੰ ਆਈਸੋਲੇਟ ਕਰੂਗਾ ਜਾਂ ਕੀ ਕੁਝ ਹੋਊਗਾ। ਇਹਦੇ ਜੀਓਪੋਲੀਟੀਕਲ ਇਫੈਕਟਸ ਬਹੁਤ ਜ਼ਿਆਦਾ ਹੋਣ ਜਾ ਰਹੇ ਆ। ਜੋ ਅੱਜ ਤੱਕ ਭਾਰਤ ਦੀ ਸਰਕਾਰ ਵੱਲੋਂ ਸ਼ਰੇਆਮ ਝੂਠ ਬੋਲਿਆ ਜਾ ਰਿਹਾ ਸੀ ਵੀ ਸਾਡੀ ਕੋਈ ਇਨਵਾਇਰਮੈਂਟ ਨਹੀਂ, ਸ਼ਰੇਆਮ ਸਿੱਧਾ ਅਮਿਤ ਸ਼ਾਹ ਦਾ ਨਾਂ ਉੱਥੇ ਦੇ ਅੰਬੈਸਡਰ ਤੇ ਡਿਪਲੋਮੈਟਸ ਦੇ ਨਾਲ ਜੁੜ ਰਿਹਾ ਆ, ਤੇ ਹੋਰ ਜਿਹੜੇ ਆਪਣੇ ਸਿੱਖ ਕਮਿਊਨਿਟੀ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਇਨਫੋਰਮਰ ਬਣੇ ਹੋਏ ਆ, ਉਹ ਵੀ ਬਹੁਤ ਛੇਤੀ ਜਿਹੜੇ ਆ ਐਕਸਪੋਜ਼ ਹੋਣ ਜਾ ਰਹੇ ਆ, ਕੈਨੇਡਾ ਦੇ ਵਿੱਚ ਵੀ ਤੇ ਅਮਰੀਕਾ ਦੇ ਵਿੱਚ ਵੀ। ਜੀ ਬਿਲਕੁਲ ਹਰਜੋਤ ਸਿੰਘ ਜੀ, ਆਓ ਆਪਾਂ ਆਪਣੇ ਜਿਹੜੇ ਸਰੋਤਿਆਂ ਨੂੰ ਕੁਝ ਅੰਸ਼ ਜਿਹੜੇ ਉਸ ਤੇ ਸੁਣਾਉਂਦੇ ਆ। ਮੈਂ ਹੁਣ ਜਦੋਂ ਬ੍ਰੇਕ ਚੱਲ ਰਹੀ ਸੀ ਤੇ ਉਹਦੇ ਵਿੱਚ ਮੈਂ ਸੁਣ ਰਿਹਾ ਸੀ ਕੰਜ਼ਰਵੇਟਿਵ ਪਾਰਟੀ ਨੂੰ ਬੜੇ ਵੱਡੇ ਸਵਾਲ ਨੇ। ਕਹਿੰਦੇ ਵੀ ਉਹਨਾਂ ਨੇ ਇੱਕ ਵਾਰੀ ਵੀ ਆਪਣੇ ਸਵਾਲ ਜਵਾਬ ਦੇ ਵਿੱਚ ਇਹ ਨਹੀਂ ਪੁੱਛਿਆ ਵੀ ਭਾਈ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਗੱਲ ਚੱਲ ਰਹੀ ਆ ਉਸ ਉੱਤੇ ਉਹਨਾਂ ਨੇ ਸਵਾਲ ਨਹੀਂ ਕੀਤੇ। ਉਹਨਾਂ ਨੇ ਜਿਹੜੇ ਰਾਉਂਡਸ ਆ ਹੋਰ ਪਾਸੇ ਨੂੰ ਜਿਹੜੇ ਉਹ ਕੀਤੇ। ਸੋ ਉਹਨਾਂ ਨੂੰ ਕਹਿੰਦੇ ਵੀ ਇਦਾਂ ਲੱਗ ਰਿਹਾ ਵੀ ਇਸ ਟਾਈਮ ਕੋਈ ਸਰੋਕਾਰ ਨਹੀਂ ਹੈਗਾ ਬਹੁਤਾ ਵੀ ਜਿਹੜੇ ਕੈਨੇਡੀਅਨਸ ਦੇ ਉਲਟ ਜਿਹੜੀ ਭਾਰਤੀ ਸਰਕਾਰ ਕਾਰਵਾਈ ਕਰ ਰਹੀ ਆ ਵੀ ਉਸ ਨੂੰ ਲੈ ਕੇ ਜਿਹੜਾ ਕੀ ਕੀਤਾ ਜਾ ਰਿਹਾ। ਆਓ ਤੁਹਾਨੂੰ ਜਿਹੜਾ ਸਿੱਧਾ ਸੁਣਾਉਂਦੇ ਆ। ਹਰਜੋਤ ਸਿੰਘ ਜੀ ਮੇ ਵੀ ਤੁਹਾਨੂੰ ਆਵਾਜ਼ ਸੁਣੇ ਜਾਂ ਨਾ ਸੁਣੇ, ਪਰ ਆਪਣੇ ਜਿਹੜੇ ਸਰੋਤਿਆਂ ਦਰਸ਼ਕਾਂ ਨੂੰ ਜਿਹੜੀ ਉਹ ਆਵਾਜ਼ ਜਿਹੜੀ ਉਹ ਪਹੁੰਚੇਗੀ, ਸੋ ਉਹਨਾਂ ਨੂੰ ਸੁਣ ਰਹੀ ਆ ਤੇ ਆਓ ਤੁਹਾਡੇ ਨਾਲ ਉਹਨਾਂ ਨੂੰ ਪੇਸ਼ ਕਰਦੇ ਹਾਂ। And follow where the investigation leads and go pick up an individual or a criminal that may not be within our borders. Quick answer, please. Priority for us was public safety. Thank you. Great. Thank you, Ms. O'Connell. We'll start our fourth round now with Mr. Shipley. 5 minutes, please. Thank you. Thank you, Chair. Thank you to Mr. Green here today. Lost track, maybe 4, 5, 6, 9 times. My friend was keeping track in her opening question. So I think the people who are being overly partisan are perhaps on the other side of the table today. But anyways, we've got a serious issue ahead of us. They can smirk, they can laugh, but let's get into some of the questions here. First to Mr. Morrison and Mr. Uan. An NSCOP report from 2019 stated that CSIS observed an increase in Indian threat related activity targeting the Indo-Canadian, diaspora and government institutions. This same NSCOP report found that Indian consular officials were maintaining blacklists of dissidents, controlling travel visas to India, and recruiting community sources that were engaging MPs and political candidates to advance Indian objectives. Given that each of your organizations presumably read this report at the time and knew about these activities dating back to at least 2019, which very clearly fall outside of the norm of diplomatic activity, why did the government wait until these threats had escalated to the point of violence and murder to expel any consular officials? I think as
Natalie said and has been testified to today, the various parts of the government have been live to the issue of foreign interference for a number of years and have been taking all kinds of measures when the situation reached its apex, as has been described, and as the RCMP has said, when they came to us and sought our help, we then used one of our heaviest diplomatic tools, which was the persona non grata tool. But I wouldn't assume that Indian foreign interference was not a constant subject of discussion throughout that time period, 2019 until the present, in all of our interactions with India. Mr. Wu? ਜੀ ਸੋ ਹਰਜੋਤ ਸਿੰਘ ਜੀ, ਜੇ ਆਪਾਂ ਓਵਰਆਲ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਦੇਖਦੇ ਜਾਈਏ, ਆਪਾਂ ਮੁੜ ਬਾਅਦ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਜਿਹੜਾ ਉਹ ਸੁਣਾਵਾਂਗੇ, ਦਿਖਾਵਾਂਗੇ ਵੀ ਕੀ ਕੁਛ ਜਿਹੜਾ ਉਹ ਕਰ ਰਹੇ ਆ। ਸੋ ਕੰਜ਼ਰਵੇਟਿਵ ਨੇ ਹੁਣ ਸਵਾਲ ਜਿਹੜਾ ਉਹ ਪੁੱਛਿਆ ਸੀਗਾ ਇਹ ਵੀ, ਭਾਈ ਜਦੋਂ 2019 ਦੇ ਵਿੱਚ ਤੁਹਾਨੂੰ ਇੱਕ ਰਿਪੋਰਟ ਸੀਗੀ ਸਾਹਮਣੇ ਵੀ ਇੰਡੀਆ ਵਾਲੇ ਕੁਛ ਕਰ ਰਹੇ ਤੇ ਸਰਕਾਰ ਦੀ ਟਾਈਮ ਜਿਹੜਾ ਉਹ ਕਿਉਂ ਵੇਟ ਜਿਹੜੀ ਉਹ ਕੀਤੀ। ਇਸ ਤੋਂ ਪਹਿਲਾਂ ਜਿਹੜੀ ਜਿਹੜੀਆਂ ਧਿਰਾਂ ਆ ਜਿਹਦੇ ਵਿੱਚ ਸੀਸੀਜ਼ ਵਾਲੇ ਤੇ ਹੋਰ ਕਈ ਜਣੇ RCMP ਵਾਲੇ ਬਹੁਤ ਸਾਰੇ ਜਿਹੜੇ ਇਹ ਬੈਠੇ ਹੋਏ ਆ ਜਿਹੜੇ ਸਵਾਲਾਂ ਦੇ ਜਵਾਬ ਦੇ ਰਹੇ ਆ, ਦੋਨਾਂ ਹੀ ਪਾਰਟੀਆਂ ਦੇ ਜਿਹੜੇ ਸਵਾਲ ਆ। ਇਹਨਾਂ ਨੇ ਇਹ ਵੀ ਕਿਹਾ ਵੀ ਬੜੀ ਪਾਰਟੀਜ਼ਨ ਜਿਹੜੀ ਗੱਲਬਾਤ ਵੀ ਸਾਨੂੰ ਜਿਹੜੀ ਇਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਜਦੋਂ ਕੈਨੇਡੀਅਨਸ ਦੀ ਗੱਲ ਆ ਰਹੀ ਹੋਵੇ ਤਾਂ ਫਿਰ ਪਾਰਟੀਜ਼ਨ ਜਿਹੜੀ ਉਹ ਕਿਤੇ ਨਾ ਕਿਤੇ ਲਾਂਭੇ ਕਰਕੇ ਅੱਗੇ ਜਿਹੜਾ ਉਹ ਵਧਣ ਦੀ ਗੱਲ ਹੋਣੀ ਚਾਹੀਦੀ ਆ। ਦੋਨਾਂ ਧਿਰਾਂ ਨੂੰ ਇਕੱਠੇ ਮਿਲ ਕੇ ਜਿਹੜੇ ਉਹ ਚੱਲਣਾ ਜਿਹੜਾ ਉਹ ਚਾਹੀਦਾ ਆ। ਉਹਨਾਂ ਨੇ RCMP ਨੂੰ ਜਿਹੜਾ ਇਸ ਤੋਂ ਪਹਿਲਾਂ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਸਵਾਲ ਪੁੱਛਿਆ ਸੀਗਾ ਵੀ ਭਾਈ ਕੀ ਗੱਲ ਵੀ ਤੁਸੀਂ ਜਿਹੜਾ ਥੈਂਕਸਗਿਵਿੰਗ ਦਾ ਦਿਨ ਹੀ ਜਿਹੜਾ ਉਹ 14 ਅਕਤੂਬਰ ਵਾਲਾ ਦਿਨ ਕਿਉਂ ਜਿਹੜਾ ਉਹ ਚੁਣਿਆ ਸੀ। ਕਹਿੰਦੇ ਵੀ ਭਾਈ ਮੀਟਿੰਗਾਂ ਸਾਡੀਆਂ ਹੋਈਆਂ ਸੀ, ਉਹਦੇ ਵਿੱਚ ਇਹਨਾਂ ਨੂੰ ਇਹ ਸਾਰਾ ਕੁਝ ਦੱਸਿਆ ਗਿਆ। ਉਹਨਾਂ ਨੇ ਸਿੱਧੀ ਨਾ ਜਿਹੜੀ ਉਹ ਕਰ ਦਿੱਤੀ। ਕੈਨੇਡੀਅਨ ਅਧਿਕਾਰੀਆਂ ਨੇ ਇਹ ਕਲੀਅਰਲੀ ਇਸ ਦੇ ਵਿੱਚ ਦੱਸਿਆ। ਜਿਹੜੀ ਉਹਨਾਂ ਦੇ ਨਾਲ ਇੱਕ ਹੋਰ ਮੀਟਿੰਗ ਹੋਣੀ ਸੀ ਉਸ ਦਿਨ ਉਹਨਾਂ ਨੇ ਉਸਦੇ ਵਿੱਚ ਆਉਣ ਤੋਂ ਜਦੋਂ ਨਾ ਕਰ ਦਿੱਤਾ ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਲਿਆ ਵੀ ਇਹ ਤਾਂ ਹੁਣ ਆਪਾਂ ਨੂੰ ਕੈਨੇਡੀਅਨਸ ਆ ਉਹਨਾਂ ਨੂੰ ਤੁਰੰਤ ਜਿਹੜਾ ਉਹ ਦੱਸਣ ਦੀ ਲੋੜ ਆ ਵੀ ਕੀ ਕੁਛ ਜਿਹੜਾ ਇਸ ਮੌਕੇ ਚੱਲ ਰਿਹਾ ਆ। ਸੋ ਉਹਨਾਂ ਨੇ ਕਹਿੰਦੇ ਵੀ ਬਗੈਰ ਕੋਈ ਦੇਰੀ ਕੀਤੇ ਫਿਰ ਇਹ ਸਾਰਾ ਕੁਛ ਇਹ ਕਦਮ ਜਿਹੜੇ ਉਹ ਚੱਕੇ ਹੈਗੇ ਆ। ਸੋ ਤਾਂ ਹੀ ਲੋਕਾਂ ਨੂੰ ਕੈਨੇਡੀਅਨਸ ਨੂੰ ਜਿਹੜਾ ਉਹ ਦੱਸਿਆ ਆ। ਸੋ ਇੰਡੀਅਨ ਜਿਹੜੀ ਸਰਕਾਰ ਆ ਗੈਂਗਸਟਰਸ ਦੇ ਨਾਲ ਮਿਲ ਕੇ ਉੱਥੇ ਆਮ ਕੈਨੇਡੀਅਨਸ ਨੂੰ ਜਿਹੜਾ ਉਹ ਨਿਸ਼ਾਨਾ ਜਿਹੜਾ ਉਹ ਬਣਾ ਰਹੀ ਆ। ਜਿਹੜੇ ਖਾਸ ਕਰਕੇ ਜਿਹੜੇ ਪ੍ਰੋ ਖਾਲਿਸਤਾਨ ਦੀ ਗੱਲ ਕਰਦੇ ਆ ਉਹਨਾਂ ਨੂੰ ਤਾਂ ਉਹ ਮਾਰ ਵੀ ਰਹੀ ਆ, ਅਸੈਸੀਨੇਸ਼ਨਸ ਵੀ ਕਰ ਰਹੀ ਆ। ਸਵਾਲ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਸੀਗਾ ਵੀ ਕੀ ਗੱਲ ਜਿਹੜੀ RCMP ਆ ਉਹ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲਦੀ ਆ ਜਿਨ੍ਹਾਂ ਦੀ ਜਾਨ ਨੂੰ ਖਤਰਾ ਆ, ਜਾਂ ਜਿਨ੍ਹਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਆ ਉਹਨਾਂ ਨੂੰ ਵੀ ਕੋਈ ਸਵਾਲ ਜਵਾਬ ਜਿਹੜੇ ਉਹ ਕੀਤੇ ਜਾਂਦੇ ਆ ਜਿਹੜੇ ਫੋਰਨ ਏਜੰਟ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਆ। ਸੋ ਇਹ ਕਾਫੀ ਜਿਹੜੀ ਇਸ ਟਾਈਮ ਗਹਿਮਾ ਗਹਿਮੀ ਹਰਜੋਤ ਸਿੰਘ ਜੀ ਸੁਣਨ ਨੂੰ ਜਿਹੜੀ ਉੱਥੇ ਜਿਹੜੀ ਉਹ ਮਿਲ ਰਹੀ ਆ। ਪਰ ਭਾਰਤ ਨੂੰ ਮੁੱਖ ਰੱਖਦੇ ਹੋਏ ਇੰਡੀਆ ਦੇ ਦੁਆਰਾ ਜਿਹੜੀ ਉੱਥੇ ਇਸ ਟਾਈਮ ਲੱਤਾਂ ਜਿਹੜੀਆਂ ਫਸਾਈਆਂ ਜਾ ਰਹੀਆਂ, ਜਿਹੜੀ ਫੋਰਨ ਇੰਟਰਫੇਰੈਂਸ ਕੀਤੀ ਜਾ ਰਹੀ ਹੈ, ਨੈਸ਼ਨਲ ਸਿਕਿਉਰਿਟੀ ਨੂੰ ਜਿਹੜਾ ਖਤਰਾ ਬਣਿਆ ਪਿਆ ਆ, ਉਸੇ ਨੂੰ ਲੈ ਕੇ ਇਸ ਮੌਕੇ ਜਿਹੜੀ ਚਰਚਾ ਹੈ ਬੜੀ ਜ਼ੋਰਾਂ ਤੇ ਜਿਹੜੀ ਉੱਥੇ ਚੱਲ ਰਹੀ ਆ, ਜਿਸ ਦੇ ਨਾਲ ਭਾਰਤ ਹੋਰ ਵੀ ਜ਼ਿਆਦਾ ਹਰਜੋਤ ਸਿੰਘ ਜੀ ਇਸ ਟਾਈਮ ਨੰਗਾ ਹੁੰਦਾ ਜਾ ਰਿਹਾ ਹੈ। ਬਿਲਕੁਲ। ਸੋ ਸਰੋਤਿਆਂ ਨੂੰ ਦੱਸਦੇ ਜਾਈਏ, ਮੈਂ ਵੀ 2-3 ਘੰਟੇ ਹੀਅਰਿੰਗ ਸੁਣੀ ਆ ਸਵੇਰ ਤੋਂ। ਇਸ ਵੇਲੇ ਕੈਨੇਡਾ ਦੀ ਧਰਤੀ ਉੱਤੇ ਕੈਨੇਡਾ ਦੀ ਜਿਹੜੀ ਸਰਕਾਰ ਆ ਉਹ ਇੰਡੀਆ ਨੂੰ ਨੰਬਰ 1 ਦੁਸ਼ਮਣ ਮੰਨ ਰਹੀ ਹੈਗੀ ਆ। ਮੋਸਟ ਇੰਪੋਰਟੈਂਟ ਥਿੰਗ ਇਹ ਆ ਵੀ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਹੋ ਰਹੀ ਆ ਕੈਨੇਡਾ ਦੇ ਵਿੱਚ, ਅਮਰੀਕਾ 'ਚ ਵੀ ਹੋ ਰਹੀ ਆ, ਆਪਾਂ ਦੇਖਿਆ। ਸੋ ਕੈਨੇਡਾ ਦੀ ਸਰਕਾਰ ਇਹ ਸੋਚ ਰਹੀ ਆ ਵੀ ਚਾਈਨਾ, ਰਸ਼ੀਆ, ਈਰਾਨ ਨੂੰ ਇੰਡੀਆ ਪਿੱਛੇ ਛੱਡ ਗਿਆ। ਕੈਨੇਡਾ ਦੇ ਜਿਹੜੇ ਆਫੀਸ਼ੀਅਲ ਸੀ ਪੂਰੇ ਪ੍ਰੂਫ ਲੈ ਕੇ ਉਹ ਕਹਿੰਦੇ ਵੀ ਸਾਡੇ ਕੁਝ ਆਫੀਸ਼ੀਅਲਸ ਨੂੰ ਇੰਡੀਆ ਨੇ ਜਾਣਬੁੱਝ ਕੇ ਵੀਜ਼ਾ ਨਹੀਂ ਦਿੱਤਾ। ਉਹਨਾਂ ਨੇ ਇੰਡੀਆ 'ਚ ਜਾ ਕੇ ਪ੍ਰੂਫ ਦੇਣੇ ਸੀ। ਮੈਂ ਤਾਂ ਹੈਰਾਨ ਆ ਵੀ ਕੈਨੇਡਾ ਦੀ ਸਰਕਾਰ ਵੀ ਤੁਹਾਡੇ ਕੈਨੇਡਾ ਦੇ ਸਿਟੀਜ਼ਨ ਮਾਰ ਦਿੱਤੇ ਜਾਣ ਤੇ ਤੁਸੀਂ ਉਹਨਾਂ ਦੇ ਪਿੱਛੇ ਮੰਗਤਿਆਂ ਵਾਂਗ ਤੁਰਦੇ ਫਿਰਦੇ ਹੋ। ਇਹ ਪਤਾ ਨਹੀਂ ਕੀ ਉਹਨਾਂ ਦੀ ਸਟ੍ਰੈਟਜੀ ਸੀ। ਚਲੋ ਕੁਛ ਵੀ ਹੋਈ, ਉਹ ਤੋਂ ਬਾਅਦ ਉਹਨਾਂ ਨੇ ਇੰਡੀਆ ਵਾਲਿਆਂ ਨੇ ਉਹਨਾਂ ਨੂੰ ਵੀਜ਼ਾ ਨਹੀਂ ਦਿੱਤੇ, ਕੁਛ ਜਿਹੜੇ ਆਫੀਸ਼ੀਅਲ ਸੀ ਜਿਨ੍ਹਾਂ ਨੇ ਪ੍ਰੂਫ ਦੇਣੇ ਸੀ। ਫਿਰ ਇਹਨਾਂ ਦੀ ਗੱਲਬਾਤ ਹੋਈ ਵੀ ਅਸੀਂ ਵਾਸ਼ਿੰਗਟਨ DC ਦੇ ਵਿੱਚ ਜਿਹੜਾ ਇੰਡੀਅਨ ਕੌਂਸਲੇਟ ਦਾ ਆਫਿਸ ਆ ਉੱਥੇ ਮਿਲਾਂਗੇ। ਉੱਥੇ ਵੀ ਨਹੀਂ ਹੋਈ ਮੀਟਿੰਗ। ਉਹ ਤੋਂ ਬਾਅਦ ਉਹ ਕਹਿੰਦੇ ਵੀ ਨਹੀਂ ਅਸੀਂ ਉੱਥੇ ਵੀ ਨਹੀਂ ਮਿਲਣਾ। ਉਹ ਤੋਂ ਬਾਅਦ ਜਿਹੜਾ ਅਜੀਤ ਡੋਵਾਲ ਆ NSA ਦਾ ਹੈਡ,
ਉਹ ਫਿਰ ਸਿੰਗਾਪੁਰ 'ਚ ਮੀਟਿੰਗ ਹੋਈ। ਸਿੰਗਾਪੁਰ ਦੇ ਵਿੱਚ ਜੋ ਇਨਵੋਲਵ ਸੀ, RCMP ਵਾਲੇ, ਇਹਨਾਂ ਦੀ ਫੋਰਨ ਮਿਨਿਸਟਰ ਤੇ ਹੋਰ ਜਿਹੜੇ ਸੀਸਸ ਦੇ ਹੈਡ, ਉਹਨਾਂ ਨੇ ਪੂਰੇ ਪ੍ਰੂਫ ਦਿੱਤੇ ਕਿਸ ਤਰ੍ਹਾਂ ਭਾਰਤ ਦੀ ਸਰਕਾਰ ਦਾ ਹੋਮ ਮਿਨਿਸਟਰ ਅਮਿਤ ਸ਼ਾਹ, ਉਹਦੇ ਡਾਇਰੈਕਟ ਜਿਹੜੀ ਗੱਲਬਾਤ ਆ ਡਿਪਲੋਮੈਟਸ ਨਾਲ, ਉੱਥੇ ਦੇ ਐਂਬੈਸਡਰ ਨਾਲ ਹੋ ਰਹੀ ਸੀ, ਕਿਸ ਤਰ੍ਹਾਂ ਜਿਹੜੇ ਡਿਪਲੋਮੈਟਸ ਆ ਅੱਗੇ ਗੈਂਗਸਟਰਸ ਦੇ ਨਾਲ ਗੱਲਬਾਤ ਕਰਦੇ ਸੀ ਮਾਰਨ ਦੀ, ਕਿਸ ਤਰ੍ਹਾਂ ਜਿਹੜੇ ਡਿਪਲੋਮੈਟਸ ਆ ਉਹ ਜਿਹੜੇ ਭਾਰਤ ਦੇ ਜਿਹੜੇ ਏਜੰਟ ਆ, ਜਿਨ੍ਹਾਂ 'ਚ ਪੰਜਾਬੀ ਵੀ ਹੈਗੇ ਆ, ਜਿਹੜੇ ਮੀਡੀਆ ਵਾਲੇ ਵੀ ਆ, ਜਿਹੜੇ ਉੱਥੇ ਬੈਠੇ ਹੋਏ ਆ ਕੈਨੇਡਾ ਦੇ ਵਿੱਚ, ਜਿਹੜੇ ਇੰਡੀਅਨ ਕੌਂਸੂਲੇਟਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਵੱਖ-ਵੱਖ ਲੋਕਾਂ ਬਾਰੇ, ਵੀ ਜਿਹੜੇ ਲੋਕ ਕਿਸਾਨ ਮੋਰਚੇ ਵੇਲੇ ਵਿਰੋਧ ਕਰ ਰਹੇ ਸੀ, ਕਿ ਜਿਹੜੇ ਲੋਕ ਹਿਊਮਨ ਰਾਈਟਸ ਦੀ ਗੱਲ ਕਰਦੇ ਹੈਗੇ ਆ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ, ਉਹ ਸਾਰੀ ਇਨਫੋਰਮੇਸ਼ਨ, ਉਹਨਾਂ ਦੇ ਨਾਮ, ਉਹਨਾਂ ਦੇ ਐਡਰੈਸ ਇਕੱਠੇ ਕਰਕੇ ਉਹ ਜਿਹੜੇ ਅੱਗੇ ਆ ਗੈਂਗਸਟਰਸ ਨੂੰ ਦਿੱਤੇ ਜਾਂਦੇ ਸੀ। ਸੋ ਉਹ ਗੈਂਗਸਟਰ ਜਿਹੜੇ ਆ ਗਾਹਾਂ ਜਾ ਕੇ ਮਾਰਨ ਦੀ ਕੋਸ਼ਿਸ਼ ਕਰਦੇ ਸੀ। ਉਹ ਗੈਂਗਸਟਰਸ ਨੂੰ ਸ਼ਰੇਆਮ ਭਾਰਤ ਸਰਕਾਰ ਦਾ ਉਹਨਾਂ ਤੇ ਆਸ਼ੀਰਵਾਦ ਸੀ ਵੀ ਜਿਨ੍ਹਾਂ ਨੂੰ ਮਰਜ਼ੀ ਤੁਸੀਂ ਐਕਸਟੋਰਸ਼ਨ ਕਰੋ, ਜਿਨ੍ਹਾਂ 'ਚ ਆਪਣੇ ਹਿੰਦੂ ਭੈਣ ਭਰਾ ਵੀ ਕਈ ਸੀ ਜਿਨ੍ਹਾਂ ਦੇ ਬਿਜ਼ਨਸ ਸੀਗੇ। ਸੋ ਇਸ ਅੱਜ ਦੀ ਜਿਹੜੀ ਹੀਅਰਿੰਗ ਚੱਲ ਰਹੀ ਆ ਉਹਦੇ ਵਿੱਚ ਇੱਕ ਬਜ਼ੁਰਗ ਲੇਡੀ ਆ, ਮੈਂ ਉਹਦਾ ਹੁਣ ਨਾਮ ਮੈਨੂੰ ਭੁੱਲ ਗਿਆ, ਉਹ ਉੱਥੇ ਦੀ ਮੈਂਬਰ ਪਾਰਲੀਮੈਂਟ ਆ ਜਾਂ ਉਹ ਇੰਟੈਲੀਜੈਂਸ ਦੀ ਕੋਈ ਆਫੀਸ਼ੀਅਲਸ ਆ, ਉਹਦੇ ਮੁਤਾਬਕ ਕਹਿੰਦੇ ਇੰਡੀਆ ਇਜ਼ ਏ ਟੌਪ ਪ੍ਰਾਇੋਰਟੀ ਫॉर ਸੀਸਸ। ਜਿਹੜੀ ਕੈਨੇਡਾ ਦੀ ਸਿਕਿਉਰਿਟੀ ਇੰਟੈਲੀਜੈਂਸ ਸਰਵਿਸਿਜ਼ ਹੈਗੀ ਆ, ਉਹ ਕਹਿੰਦੇ ਇੰਡੀਆ ਇਜ਼ ਏ ਟੌਪ ਪ੍ਰਾਇੋਰਟੀ ਫॉर ਸੀਸਸ। ਤੇ ਕੱਲਾ ਉੱਥੇ ਨਹੀਂ, ਇੰਡੀਆ ਇਜ਼ ਏ ਪ੍ਰਾਇੋਰਟੀ ਫॉर ਫਾਈਵ ਆਈਜ਼ ਨਾਓ। ਸੋ ਅੱਜ ਇੱਕ ਦਾ ਡਿਪਲੋਮੇਟ ਕਰਕੇ ਮੈਗਜ਼ੀਨ ਆ, ਉਹਨਾਂ ਨੇ ਦੱਸਿਆ ਵੀ ਨਵੀਂ ਦਿੱਲੀ ਜਿਹੜੀ ਆ ਉਹਨਾਂ ਦੇ ਉੱਤੇ ਹੁਣ ਬਹੁਤ ਵੱਡਾ ਅਸਰ ਪੈਣ ਜਾ ਰਿਹਾ। ਸੋ ਉਹ ਜਿਹੜੀ ਮੀਟਿੰਗ ਹੋ ਰਹੀ ਸੀ, ਇਹ ਸਾਰੀ ਹੀਅਰਿੰਗ ਦੇ ਵਿੱਚ ਮੈਂ ਮੋਟਾ-ਮੋਟਾ ਦੱਸਦਾ, ਆਪਾਂ ਕੋਸ਼ਿਸ਼ ਕਰਾਂਗੇ ਬਾਅਦ ਦੇ ਵਿੱਚ ਪੂਰੀ ਦੀ ਪੂਰੀ ਹੀਅਰਿੰਗ ਦੀ ਜਿਹੜੀ YouTube ਆ ਤੁਹਾਡੇ ਤੇ ਪਾਈਏ, ਕਿਉਂਕਿ ਇਸ ਟਾਈਮ ਚੱਲ ਰਹੀ ਹੈਗੀ ਆ ਤੇ ਉਹਨੂੰ ਕੱਟ ਪੇਸਟ ਕਰਕੇ ਔਖਾ ਆ ਪਾਣਾ। ਸੋ ਉਹ ਕਹਿੰਦੇ ਵੀ ਵਾਸ਼ਿੰਗਟਨ DC 'ਚ ਨਹੀਂ ਮੰਨੇ, ਸਿੰਗਾਪੁਰ ਜਦੋਂ ਮੀਟਿੰਗ ਹੋਈ ਸਾਰੇ ਪ੍ਰੂਫ ਦੇ ਦਿੱਤੇ। ਜਾਣ ਲੱਗਾ ਜਿਹੜਾ ਅਜੀਤ ਡੋਵਾਲ ਆ, ਉਹ ਕਹਿੰਦਾ ਵੀ ਡੋਂਟ ਮੈਂਸ਼ਨ ਐਨੀਵਨ ਵੀ ਮੀਟਿੰਗ ਹੋਈ ਆ ਤੇ ਅਸੀਂ ਵੀ ਵਿਲ ਵਰਕ ਆਊਟ ਸਮਥਿੰਗ, ਹਨਾ। ਤੇ ਜਾਂਦੇ ਕਹਿੰਦੇ ਉਹਨਾਂ ਨੇ ਭਾਰਤ ਦੇ ਮੀਡੀਆ ਦੇ ਵਿੱਚ ਜਾ ਕੇ ਪ੍ਰੈਸ ਰਿਲੀਜ਼ ਜਾਂ ਮੀਡੀਆ 'ਚ ਖਬਰਾਂ ਫੈਲਾਤੀਆਂ ਵੀ ਕੈਨੇਡਾ ਨੇ ਕੋਈ ਸੋਲਿਡ ਪ੍ਰੂਫ ਨਹੀਂ ਦਿੱਤਾ ਸਾਨੂੰ। ਇਸ ਕਰਕੇ ਕਹਿੰਦੇ ਇਸੇ ਮੀਟਿੰਗ 'ਚ ਹਰਜੋਤ ਸਿੰਘ ਜੀ ਡੋਵਾਲ ਨੇ ਵੀ ਕਿਹਾ ਸੀ ਅਸੀਂ ਮੰਨਣਾ ਹੀ ਨਹੀਂ, ਤੁਸੀਂ ਜਿੰਨੇ ਮਰਜ਼ੀ ਸਬੂਤ ਦੇਈ ਜਾਓ, ਅਸੀਂ ਮੰਨਣਾ ਹੀ ਨਹੀਂ। ਬਿਲਕੁਲ। ਸੋ ਨੈਕਸਟ ਡੇ ਫਿਰ ਉਹਨਾਂ ਨੂੰ ਉਹ ਕਹਿੰਦੇ ਵੀ ਅਸੀਂ ਵਾਸ਼ਿੰਗਟਨ ਪੋਸਟ ਦੇ ਜਿਹੜੇ ਰਾਈਟਰਸ ਆ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਂ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ, ਉਹਨਾਂ ਨੂੰ ਦੱਸਿਆ ਵੀ ਸਾਰਾ ਕੁਝ ਕੀ ਵਾਪਰਿਆ। ਉਹ ਤੋਂ ਅਗਲੇ ਦਿਨ ਜਾ ਕੇ ਜਿਹੜੀ ਆ ਪ੍ਰੈਸ ਕਾਨਫਰੰਸ ਹੋਈ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਵੀ ਸੀ, ਹੋਰ ਜਿਹੜੇ ਉੱਥੇ ਦੀ ਸਿਕਿਉਰਿਟੀ ਏਜੰਸੀਜ਼ ਆ ਉਹਨਾਂ ਦੇ ਹੈਡ ਸੀਗੇ। ਸੋ ਸ਼ਰੇਆਮ ਜਿਹੜੇ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਜਿਨ੍ਹਾਂ 'ਚ ਪੰਜਾਬੀ ਵੀ ਹੈਗੇ ਆ ਦੋਨਾਂ ਪਾਰਟੀਆਂ ਦੇ, ਉਹ ਵੀ ਕੁਐਸਚਨ ਪੁੱਛ ਰਹੇ ਸੀ। ਇੱਕ ਬਰੈਂਪਟਨ ਤੋਂ ਸੀ ਮੈਂਬਰ ਪਾਰਲੀਮੈਂਟ, ਉਹ ਕਹਿੰਦੇ ਵੀ ਮੈਂ ਤਾਂ ਜਿਆਦਾ ਇੱਥੇ ਦਾ ਬੋਰਨ ਜਿਆਦਾ ਬੜਾ ਹੋਇਆ ਵੀ ਇਹ ਕੁਝ ਸੁਣਦਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਭਾਰਤ ਸਰਕਾਰ ਆ ਉਹ ਸਿੱਖਾਂ ਨੂੰ ਉਹਨਾਂ ਨੇ ਇੰਡੀਆ ਦੇ ਵਿੱਚ ਮਾਰਿਆ, ਤੇ ਪਰ ਕਹਿੰਦਾ ਵੀ ਮੈਨੂੰ ਇਹ ਨਹੀਂ ਸੀ ਵੀ ਮੇਰੇ ਮੁਲਕ ਦੇ ਵਿੱਚ ਕੈਨੇਡਾ 'ਚ ਆ ਕੇ ਵੀ ਜਿਹੜੀ ਆ ਇੰਡੀਆ ਦੀ ਸਰਕਾਰ ਆ ਉਹ ਮੇਰੇ ਭੈਣਾਂ ਭਰਾਵਾਂ ਨੂੰ ਇੱਥੇ ਆ ਕੇ ਵੀ ਜਿਹੜਾ ਮਾਰ ਸਕਦੀ ਹੈਗੀ ਆ। ਸੋ ਇੱਕ ਡਿਪਲੋਮੈਟ ਨਾਮ ਦਾ ਮੈਗਜ਼ੀਨ ਆ, ਉਹਨਾਂ ਨੇ ਅੱਜ ਬਹੁਤ ਵੱਡਾ ਆਰਟੀਕਲ ਛਾਪਿਆ ਜਿਸ 'ਚ ਕਿਹਾ ਉਹਨੂੰ ਵਿਲ ਦਾ ਵੈਸਟ ਆਈਸੋਲੇਟ ਨਿਊ ਦਿੱਲੀ ਅਮਿਡ ਦਾ ਇੰਡੀਅਨ ਕੈਨੇਡਾ ਰੋ। ਉਹਨਾਂ ਨੇ ਕਿਹਾ ਵੀ ਜਦੋਂ ਕੈਨੇਡਾ ਵਾਲਿਆਂ ਨੇ ਐਲੀਗੇਸ਼ਨ ਲਾਏ ਸੀ, ਬਹੁਤ ਸਾਰੇ ਜਿਹੜੇ ਫਾਈਵ ਆਈਜ਼ ਵਾਲੇ ਮੁਲਕ ਆ ਉਹ ਬਾਹਲਾ ਓਪਨਲੀ ਨਹੀਂ ਆਏ ਸੀ। ਉਸ ਤੋਂ ਬਾਅਦ ਹੁਣ ਜਿੱਦਾਂ ਜਿੱਦਾਂ ਪ੍ਰੂਫ ਆਉਂਦੇ ਜਾ ਰਹੇ ਆ, ਅਮਰੀਕਾ ਵਾਲਿਆਂ ਨੇ ਹੁਣ ਜਾਦਵ ਦਾ ਨਾਮ ਵੀ ਉਸ ਇੰਡਾਈਟਮੈਂਟ ਦੇ ਵਿੱਚ ਐਡ ਕਰ ਲਿਆ ਨਿਖਲ ਗੁਪਤੇ ਦੇ ਨਾਲ, ਅਤੇ ਨਿਖਲ ਗੁਪਤੇ ਦਾ ਜਿਹੜਾ ਵਕੀਲ ਸੀ ਉਹ ਹੱਥ ਖੜੇ ਕਰ ਗਿਆ, ਕਹਿੰਦਾ ਮੈਨੂੰ ਤਾਂ ਪੈਸੇ ਨਹੀਂ ਦਿੱਤੇ ਕੋਈ ਵੀ, ਤੇ ਮੈਂ ਨਹੀਂ ਇਹ ਕੇਸ ਫਾਈਟ ਕਰਨਾ, ਇਹ ਤਾਂ ਨੰਗ ਹੈਗੇ ਆ। ਦੂਸਰੇ ਪਾਸੇ ਅਸੀਂ ਕਹਿੰਦੇ ਆ ਵੀ ਅਸੀਂ ਸੁਪਰ ਪਾਵਰ ਬਣ ਜਾ ਰਹੇ ਆ। ਤੇ ਉਸ ਤੋਂ ਬਾਅਦ ਜਦੋਂ ਹੁਣ ਆਸਟ੍ਰੇਲੀਆ ਵੀ, ਨਿਊਜ਼ੀਲੈਂਡ ਵੀ ਤੇ UK ਵੀ, ਉਹ ਕਹਿੰਦੇ ਵੀ ਉਹ ਹੁਣ ਟਿਲਟ ਹੋ ਰਿਹਾ ਕੈਨੇਡਾ ਵੱਲ ਨੂੰ। ਸੋ ਜਿੰਨੇ ਫਾਈਵ ਆਈਜ਼ ਮੁਲਕ ਆ ਉਹ ਕਹਿੰਦੇ ਵੀ ਜਿਸ ਦਿਨ ਤੋਂ ਕੈਨੇਡਾ ਵਾਲਿਆਂ ਨੇ ਜਦ ਉਹਨਾਂ ਨੂੰ ਕਿਹਾ ਵੀ ਭਾਈ ਤੁਹਾਡੇ ਡਿਪਲੋਮੈਟ ਇਨਵੋਲਵ ਆ, ਜਾਂ ਤਾਂ ਇਹਨਾਂ ਦੀ ਜਿਹੜੀ ਇਮਿਊਨਿਟੀ ਆ ਇਹਨੂੰ ਰਿਵੋਕ ਕਰੋ ਤਾਂ ਕਿ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਸਕੀਏ, ਤੇ ਉਹ ਕਹਿੰਦੇ ਵੀ ਨਹੀਂ ਅਸੀਂ ਇਹ ਨਹੀਂ ਕਰਨੀ, ਤੇ ਫਿਰ ਇਹਨਾਂ ਨੂੰ ਕੱਢਣੇ ਪਏ। ਤੇ ਜਦੋਂ ਹੁਣ ਕੱਢ ਦਿੱਤੇ, ਉਹ ਤੋਂ ਬਾਅਦ ਜਿਹੜਾ ਇਹ ਇਸ਼ੂ ਆ ਇੱਕ ਬਹੁਤ ਵੱਡਾ ਬਣ ਗਿਆ। ਹਾਲਾਂਕਿ ਇੰਡੀਆ ਦਾ ਅੰਬੈਸਡਰ ਜਿਹੜਾ ਆ
ਉਹਦੀ ਵੀ ਜਿਹੜਾ ਆ ਉਹਨਾਂ ਨੂੰ ਉਹਨੂੰ ਭਜਾਇਆ ਆ। ਇੰਡੀਆ ਵਾਲੇ ਤਾਂ ਕਹਿੰਦੇ ਜੀ ਉਹਨੂੰ ਥ੍ਰੈਟ ਆ, ਤਾਂ ਕਰਕੇ ਅਸੀਂ ਜਿਹੜਾ ਉਹ ਕਹਿੰਦੇ ਜੀ ਅਸੀਂ ਵਾਪਸ ਸੱਦ ਲਿਆ। ਜਾਂ ਉਹ ਇੰਡੀਆ 'ਚ ਜਾ ਕੇ ਕਿੱਦਾਂ ਦੇ ਬਿਆਨ ਕਰਦਾ ਉਹ ਤੁਹਾਡੇ ਸਾਹਮਣੇ ਹੀ ਆ। ਸੋ US UK ਬਹੁਤ ਸਟਰੋਂਗਲੀ ਸਪੋਰਟ 'ਚ ਆਇਆ ਕੈਨੇਡਾ ਦੇ, ਤੇ ਓਪਨਲੀ ਉਹਨਾਂ ਨੇ ਇੰਡੀਆ ਨੂੰ ਕਿਹਾ ਆ ਵੀ ਕੈਨੇਡਾ ਦੀ ਇਨਵੈਸਟੀਗੇਸ਼ਨ ਦੇ ਨਾਲ ਜੋ ਕੋਆਪਰੇਟ ਕਰੋ। ਲੰਡਨ ਨੇ ਓਪਨਲੀ ਕਿਹਾ ਆ ਵੀ ਕੈਨੇਡਾ ਦੇ ਨਾਲ ਜਿਹੜੀ ਕੋਆਪਰੇਸ਼ਨ ਕਰੋ, ਨਹੀਂ ਤਾਂ ਇਹ ਇੱਕ ਬਹੁਤ ਵੱਡੀ ਜਿਹੜੀ ਆ ਪ੍ਰੋਬਲਮ ਆਊਗੀ। ਨਿਊਜ਼ੀਲੈਂਡ ਵਾਲਿਆਂ ਨੇ ਵੀ ਇਹ ਕਿਹਾ ਵੀ ਜਿਹੜਾ ਅਲੈਜਡ ਕ੍ਰਿਮੀਨਲ ਕੰਡਕਟ ਆ, ਇਫ ਪ੍ਰੂਵਨ ਵੁੱਡ ਬੀ ਕੰਸਰਨਿੰਗ ਵਿਦਆਊਟ ਨੇਮਿੰਗ ਇੰਡੀਆ। ਨਿਊਜ਼ੀਲੈਂਡ ਵਾਲਿਆਂ ਨੇ ਵੀ ਇਹ ਕਹਿਤਾ ਵੀ ਜਿਹੜੇ ਕ੍ਰਿਮੀਨਲ ਕੰਡਕਟ ਦੀਆਂ ਐਲੀਗੇਸ਼ਨਸ ਲਾਈਆਂ ਜਾ ਰਹੀਆਂ ਕੈਨੇਡਾ ਵੱਲੋਂ, ਜੇ ਸਾਬਤ ਹੋ ਗਈਆਂ, ਇਹ ਬਹੁਤ ਵੱਡਾ ਜਿਹੜਾ ਕੰਸਰਨ ਹੈਗਾ ਆ। ਸੋ ਫਾਈਵ ਆਈਜ਼ ਗਰੁੱਪ ਈਵਨ ਦੋ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕਈ ਬਿਜ਼ਨੈਸਸ ਵੀ ਇੰਡੀਆ ਦੇ ਨਾਲ ਕਰਦੇ ਰਹੇ ਹੈਗੇ ਆ, ਪਰ ਹੁਣ ਜਿਸ ਹਿਸਾਬ ਦੇ ਨਾਲ ਜਿੱਦਾਂ ਜਿੱਦਾਂ ਜ਼ਿਆਦਾ ਪ੍ਰੂਫ ਆ ਰਿਹਾ ਵੀ ਭਾਈ ਇਹ ਤਾਂ ਕੱਲਾ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਨਹੀਂ ਸੀ, ਇਹ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਰਨਾ ਸੀ। ਹੁਣ ਤੁਸੀਂ ਦੇਖ ਹੀ ਲਿਆ ਵੀ FBI ਨੇ ਜਿਹੜੀ ਸਰਕੂਲੇਸ਼ਨ ਜਾਰੀ ਕੀਤਾ ਹੈਗਾ ਜੁੱਬਾ ਸਿਟੀ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ, ਤੇ ਕਿਸ ਤਰ੍ਹਾਂ ਸਿੱਖਾਂ ਨੂੰ ਗੁਰੂ ਘਰਾਂ ਨਾਲੋਂ ਵੀ, ਨਗਰ ਕੀਰਤਨ ਨਾਲੋਂ ਵੀ ਤੋੜਿਆ ਜਾਵੇ, ਲੋਕ ਡਰਦੇ ਮਾਰੇ ਨਾ ਜਾਣ। ਇਹ ਜਿਹੜਾ ਭਾਰਤ ਦੀ ਸਰਕਾਰ ਦਾ ਜਿਹੜਾ ਚਿਹਰਾ ਆ ਉਹ ਤੁਹਾਡੇ ਸਾਹਮਣੇ ਆ। ਜਿਹੜੇ ਉਹਨਾਂ ਨੇ ਗੈਂਗ ਪਾਲੇ ਹੋਏ ਆ ਵੀ ਉਹ ਗੈਂਗ ਇੱਥੇ ਸ਼ਰਾਰਤ ਕਰਨ ਤੇ ਲੋਕ ਡਰ ਜਾਣ। ਪਰ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ, ਜਿਸ ਤਰ੍ਹਾਂ ਮੈਂ ਕੱਲ ਵੀ ਕਿਹਾ ਸੀ, ਜਿਸ ਤਰ੍ਹਾਂ ਬੋਸਟਨ ਮੈਰਾਥਨ ਦੇ ਵਿੱਚ ਉਸ ਟਾਈਮ ਕੁਝ ਟੈਰਰਿਸਟ ਨੇ ਜਿਹੜਾ ਇੱਕ ਬੰਬ ਚਲਾਇਆ ਸੀ, ਤੇ ਉਸ ਤੋਂ ਨੈਕਸਟ ਈਅਰ ਜਦੋਂ ਬੋਸਟਨ ਦੀ ਮੈਰਾਥਨ ਹੋਈ ਤੇ ਡਬਲ ਤੋਂ ਵੀ ਜ਼ਿਆਦਾ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀ। ਇਹ ਅਮਰੀਕਨ ਸਪਿਰਿਟ ਹੈਗੀ ਆ। ਸੋ ਸਾਡਾ ਵੀ ਹੁਣ ਫਰਜ਼ ਬਣਦਾ ਵੀ ਜੇ ਉੱਥੇ 1.5 ਲੱਖ ਸੰਗਤ ਪਿਛਲੇ ਸਾਲ ਗਈ ਆ ਤੇ ਇਸ ਸਾਲ 3 ਲੱਖ ਸੰਗਤ ਜਾਵੇ, ਤੇ ਸਾਰੇ ਅਲਰਟ ਰਹੋ। ਜੇ ਕੋਈ ਡਿੱਕੇ ਆਂਦਾ ਤਾਂ ਫਿਰ ਉਹਨੂੰ ਫੜਿਆ ਜਾਵੇ। ਪਰ ਪੂਰੀਆਂ ਏਜੰਸੀਜ਼ ਜਿਹੜੀਆਂ ਆ ਅਮਰੀਕਾ ਦੀਆਂ ਵੀ ਪੂਰੀਆਂ ਅਲਰਟ ਆ। ਹੁਣ ਇਹਨੂੰ ਸੁੱਕਾ ਨਹੀਂ ਕੋਈ ਜਾਣ ਦੇਣਾ। ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਜਿਹੜੇ ਆ ਇਹ ਲੋਕ ਕਿੰਨੇ ਜਿਹੜੇ ਬੁਜ਼ਦਿਲ ਹੈਗੇ ਆ। ਇੱਕ ਪਾਸੇ ਜਿਹੜੇ ਆ ਤੁਸੀਂ ਜੱਫੀਆਂ ਪਾਣੇ ਆ, ਦੂਜੇ ਪਾਸੇ ਤੁਸੀਂ ਬੈਕ ਸਟੈਪ ਕਰਦੇ ਹੈਗੇ ਆ। ਪੂਰੀ ਤਰ੍ਹਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਾਰਤ ਦਾ ਚਿਹਰਾ ਆ, ਭਾਰਤ ਦੇ ਲੀਡਰਾਂ ਦਾ ਚਿਹਰਾ, ਉਹ ਐਕਸਪੋਜ਼ ਹੋ ਰਿਹਾ ਹੈਗਾ। ਬਿਲਕੁਲ ਹਰਜੋਤ ਸਿੰਘ ਜੀ, ਇਹਦੇ ਵਿੱਚ ਹੁਣ ਕੋਈ ਰਹਿ ਨਹੀਂ ਗਿਆ। ਜਿਹੜੇ ਸੁਖ ਧਾਲੀਵਾਲ ਨੇ ਉਹਨਾਂ ਨੇ ਵੀ ਸਵਾਲ ਪੁੱਛਿਆ। ਹਰਜੋਤ ਸਿੰਘ ਜੀ, ਮੈਂ ਨਾ ਵੀ ਜੇ ਆਪਾਂ ਉਹ ਵਾਲਾ ਸਵਾਲ ਸੁਣਾ ਦਈਏ, ਦਿਖਾ ਦਈਏ, ਉਸ ਤੋਂ ਬਾਅਦ RCMP ਵਾਲੇ ਵੀ ਕੀ ਬੋਲੇ ਸੀਗੇ, ਉਹ ਆਪਾਂ ਥੋੜਾ ਜਿਹਾ ਇਸ ਦੇ ਵਿੱਚ ਨਾਲ ਸ਼ੇਅਰ ਜਿਹੜਾ ਉਹ ਆਪਣੇ ਦਰਸ਼ਕਾਂ ਦੇ ਨਾਲ ਜਿਹੜਾ ਉਹ ਕਰਦੇ ਹੈਗੇ ਆ। Caters to the assessment that there has been a significant reduction in public safety threats. Thank you for the question, Mr. Chair. And I mentioned earlier that throughout a period of a year and a half, it ebbed and flowed from significant to imminent, and that's when we did duty to warrants. But the actions that were taken on October 14th, our press release, as well as the Government of Canada, Global Affairs Canada's position with the 6 diplomats, we know through our current investigations that we have in place that we've had a significant impact on the threat to public safety to those communities. Okay, how is the RCMP is engaging with the communities to address concerns about the threats that India poses to particular communities? We encourage people to. We do have an engagement strategy in which we have individuals that will reach out to the community. Sometimes we will work as well with the police's jurisdiction liaison people for these communities. And it's to build that trust and build those relationships so people feel comfortable coming forward, explaining what they went through or what they've witnessed. And that was, it was part of the reason as well as to go out publicly, is to get that trust from the community that we're there. We're actioning items to reduce action. We're putting actions in place to reduce public safety, but if they see anything to come forward. Thank you, Mr. Dhaliwal. On y va maintenant, Madame Michaud. We'll now go to Ms. Michaud. ਸੋ ਬਿਲਕੁਲ ਸੁਖ ਧਾਲੀਵਾਲ ਉਹਨਾਂ ਨੇ ਵੀ ਪੁੱਛਿਆ ਵੀ ਤੁਸੀਂ ਕੀ ਜਿਹੜਾ ਉਹ ਕਰ ਰਹੇ ਆ। ਉਹਨਾਂ ਨੇ ਵੀ ਉਹੀ ਦੱਸਿਆ, RCMP ਦੇ ਜਿਹੜੇ ਮੇਨ ਕਮਿਸ਼ਨਰ ਸੀਗੇ, ਵੀ ਭਾਈ ਜਦੋਂ ਸਾਨੂੰ ਪਤਾ ਲੱਗਾ ਵੀ ਹੁਣ ਹੋਰ ਕੋਈ ਚਾਰਾ ਨਹੀਂ ਆ, ਸੋ ਅਸੀਂ ਆਪਣੇ ਜਿਹੜੇ ਕੈਨੇਡੀਅਨਸ ਆ ਉਹਨਾਂ ਨੂੰ ਨਾਲ ਦੇ ਨਾਲ ਜਿਹੜਾ ਉਹ ਦੱਸਿਆ
ਵੀ ਇਹ ਇੱਕ ਖਤਰਾ ਹੈ। ਕਹਿੰਦੇ ਵੀ ਪਹਿਲਾਂ ਖਤਰਾ ਥੋੜ੍ਹਾ ਸੀਗਾ, ਥੋੜ੍ਹੇ ਤੋਂ ਬਾਅਦ 'ਚ ਹੌਲੀ-ਹੌਲੀ ਇਹ ਖਤਰਾ ਲਗਾਤਾਰ ਵਧਿਆ। ਸੋ ਭਾਰਤ ਨੂੰ ਸੈਂਟਰ ਦੇ ਵਿੱਚ ਰੱਖ ਕੇ ਜਿਹੜੀ ਏਡੀ ਵੱਡੀ ਜਿਹੜੀ ਹੀਅਰਿੰਗ ਹੋਣੀ ਆ, ਇੱਥੋਂ ਇਹ ਸਾਫ਼ ਪਤਾ ਲੱਗ ਰਿਹਾ ਵੀ ਇਸ ਟਾਈਮ ਡਿਪਲੋਮੇਸੀ ਦੇ ਵਿੱਚ ਭਾਰਤ ਨੂੰ ਕਿਸ ਨਜ਼ਰ ਦੇ ਨਾਲ ਉੱਥੇ ਜਿਹੜਾ ਉਹ ਦੇਖਿਆ ਜਾ ਰਿਹਾ। ਨੋ ਡਾਊਟ ਉੱਥੇ ਭਾਰਤ ਪੱਖੀ ਜਿਹੜੇ ਲੋਕ ਇਹ ਕਹਿਣਗੇ ਉਹ ਤੁਹਾਡਾ ਤਾਂ ਐਕਸਪੋਰਟ ਆ, ਤੁਹਾਡਾ ਤਾਂ ਇੰਪੋਰਟ ਆ, ਤੁਹਾਡੇ ਤੇ ਇੱਦਾਂ ਦੀਆਂ ਚੀਜ਼ਾਂ ਆ, ਤੁਹਾਡੇ ਉਹ ਚੀਜ਼ਾਂ ਆ। ਹੁਣ ਤੁਸੀਂ ਦੇਖੋ ਇਕੱਲਾ ਇਹੀ ਨਹੀਂ ਆ, ਇਮੀਗ੍ਰੇਸ਼ਨ ਦਾ ਵੀ ਕਿੰਨਾ ਜਿਹੜਾ ਉਹਨਾਂ ਨੇ ਸ਼ਿਕੰਜਾ ਜਿਹੜਾ ਉਹ ਕੱਸ ਦਿੱਤਾ ਹੈਗਾ ਆ। ਨੁਕਸਾਨ ਇਵੈਂਚੁਅਲੀ ਫਿਰ ਪੰਜਾਬੀਆਂ ਦਾ ਹੀ ਹੋਣਾ, ਕਿਉਂਕਿ ਪੰਜਾਬੀ ਬਹੁਤੀ ਗਿਣਤੀ ਦੇ ਵਿੱਚ ਕੈਨੇਡਾ ਨੂੰ ਜਿਹੜੇ ਉਹ ਆ ਰਹੇ ਸੀਗੇ। ਕੱਲ੍ਹ ਕੈਨੇਡਾ ਦੀ ਜਿਹੜੀ ਖਬਰ ਆ, ਪੰਜਾਬੀ ਵੀ ਕਈ ਨਾ ਵੀ ਆਵਾ ਵੀ ਜਿਹੜਾ ਉਤ ਜਾਂਦਾ, ਵੀ ਕੰਮ ਵੀ ਜਿਹੜੇ ਕਈ ਪੁੱਠੇ ਜਿਹੜੇ ਉਹ ਕਰਨ ਲੱਗ ਜਾਂਦੇ ਹੈਗੇ ਆ। ਹੁਣ ਇਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਇਹ ਇੱਥੇ ਹੁਣ ਕਲੀਅਰ ਹੋ ਰਿਹਾ ਆ ਵੀ ਕਿਸ ਤਰੀਕੇ ਦੇ ਨਾਲ ਚੱਲ ਰਿਹਾ। ਕੱਲ ਇੱਕ ਹੋਰ ਇੰਟਰਵਿਊ ਦੇ ਵਿੱਚ ਜਿਹੜੇ ਗੁਰਪਤਵੰਤ ਪੰਨੂ ਆ, ਉਹਨਾਂ ਨੇ ਇਹ ਜਿਹੜਾ ਉਹ ਕਿਹਾ ਆ ਵੀ ਜਿਹੜੇ ਭਾਰਤ ਦੇ ਕੌਂਸੂਲੇਟ ਨੇ, ਸਫਾਰਤਖਾਨੇ ਨੇ ਅਮਰੀਕਾ ਤੇ ਕੈਨੇਡਾ ਦੇ ਵਿੱਚ, ਇਹ ਸਪਾਈ ਨੈਟਵਰਕ ਜਿਹੜੇ ਇੱਕ ਹਿਸਾਬ ਦੇ ਨਾਲ ਚਲਾ ਰਹੇ ਆ, ਲੋਕਾਂ ਦੀਆਂ ਜਸੂਸੀਆਂ ਕਰਨ ਤੋਂ ਇਲਾਵਾ। ਕਹਿੰਦੇ ਵੀ ਇਹਨਾਂ ਨੂੰ ਹੁਣ ਹੋਰ ਕੋਈ ਕੰਮ ਨਹੀਂ ਰਿਹਾ। ਆ ਜਿਹੜੀ ਹੀਅਰਿੰਗ ਹੈ, ਇਸ ਦੇ ਵਿੱਚ ਵੀ ਉਹਨਾਂ ਨੇ ਸਪਸ਼ਟ ਜਿਹੜਾ ਉਹ ਦੱਸਿਆ ਵੀ ਇੰਟੀਮੀਡੇਟ ਕਰਨਾ, ਲੋਕਾਂ ਦੇ ਜਿਹੜੇ ਵੀਜ਼ਿਆਂ ਨੂੰ ਰੋਕ ਲੈਣਾ, ਇਹ ਇੱਕ ਹਥਿਆਰ ਭਾਰਤ ਦੀ ਸਰਕਾਰ ਦੇ ਦੁਆਰਾ ਵਰਤਿਆ ਜਾਂਦਾ ਸੀ ਲੋਕਾਂ ਨੂੰ ਆਪਣੀ ਗੱਲ ਮਨਾਉਣ ਦੇ ਲਈ। ਜਿਹੜੇ ਨਹੀਂ ਸੀ ਮੰਨਦੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਨੋ ਫਲਾਈ ਲਿਸਟ, ਬਲੈਕ ਲਿਸਟ ਤੇ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਪਾ ਦਿੱਤਾ ਜਾਂਦਾ ਸੀਗਾ। ਜਿਹੜੇ ਗੁਰਪਤਵੰਤ ਪੰਨੂ ਆ, ਉਹਨਾਂ ਨੇ ਤਾਂ ਇਹ ਵੀ ਜਿਹੜਾ ਉਹ ਆਖਿਆ ਵੀ ਜਿਹੜੇ ਪੱਕੇ ਤੌਰ ਦੇ ਉੱਤੇ, ਸਥਾਈ ਤੌਰ ਦੇ ਉੱਤੇ ਸੌਰੀ ਦੋਨਾਂ ਮੁਲਕਾਂ ਦੇ ਵਿੱਚ ਜਿਹੜੇ ਭਾਰਤੀ ਕੌਂਸੂਲੇਟ ਆ, ਉਹਨਾਂ ਨੂੰ ਬੰਦ ਕਰ ਦੇਣਾ ਜਿਹੜਾ ਉਹ ਚਾਹੀਦਾ ਆ, ਤਾਂ ਜੋ ਜਿਹੜੇ ਇਸ ਤਰੀਕੇ ਦੇ ਨਾਲ ਭਾਰਤ ਦੇ ਲੋਕ ਨੇ, ਡਿਪਲੋਮੈਟਸ ਨੇ, ਇਹ ਸਫਾਰਤਖਾਨੇ ਆ ਜਾਂ ਉਹਨਾਂ ਦੇ ਏਜੰਟਸ ਨੇ, ਉਹ ਜੋ ਅਮਰੀਕਾ ਤੇ ਕੈਨੇਡਾ ਦੇ ਵਿੱਚ ਉਹਨਾਂ ਦੀ ਸੋਵਰਨਿਟੀ ਤੇ ਜੋ ਉਹਨਾਂ ਦੇ ਇੱਥੋਂ ਦੇ ਅਮਰੀਕਨਸ ਤੇ ਕੈਨੇਡੀਅਨਸ ਦੇ ਉਲਟ ਜਿਹੜੀਆਂ ਕਾਰਵਾਈਆਂ ਕਰ ਰਹੇ ਆ, ਉਹਨਾਂ ਨੂੰ ਬੰਦ ਜਿਹੜਾ ਉਹ ਕਰਵਾਇਆ ਜਾ ਸਕੇ। ਸੋ ਵੱਡੀ ਇਸ ਟਾਈਮ ਜਿਹੜੀ ਚੀਜ਼ ਚੱਲ ਰਹੀ ਹੈ, ਟਰਾਂਸਨੈਸ਼ਨਲ ਡਿਪਰੈਸ਼ਨ ਦਾ ਮੁੱਦਾ ਹਰਜੋਤ ਸਿੰਘ ਜੀ ਆਪਾਂ ਨੂੰ ਪਤਾ ਆ ਵੀ ਇਸ ਟਾਈਮ ਸਿਖਰ ਦੇ ਉੱਤੇ ਆ। ਇਹ ਜਿਹੜਾ ਮੁੱਦਾ ਆ ਬਹੁਤ ਜ਼ਿਆਦਾ ਜਿਹੜਾ ਉਹ ਭਖਿਆ ਪਿਆ ਆ। ਉਧਰ ਨਾਲ ਦੇ ਨਾਲ ਆਪਾਂ ਜਿਹੜਾ ਇਹ ਵੀ ਦੱਸਦੇ ਜਾਈਏ ਵੀ